रुखी सुखी तो कंबल लगी दे गल होर अगे वध गई। फरीद साहब जी कहते हुण तुरना औखा हो गया, दौड़ना भजना औखा हो गया, होया कि काम क्रोध लोह मोह हंकार ये पंज कौए मेरे तन नूं ठुंगा मार मार के चिबड़दे हन, मैनूं तंग करदे हन। इन्हां पंजे कौआं ने मेरे तन नूं खाणा शुरू कर लिया है। बचन है बाबा फरीद साहब जी की बाणी का, कह लगे काका करंग टंडोलिया सगला खाया मास, एक दुए नैना मत छुओ फिर देखने की आस। फरीद साहब जी कहते मेरे तन नूं इन्हां विकारां ने ठूंगा मार मार के नोचना शुरू कर दिता, मैनूं इह वी प्रमाण है, इह वी मैनूं ठीक लगता है। रुखी सुखी भी खाणी उह वी ठीक है, देख पराई चोपड़ी ना तरसाए जीओ ये भी ठीक है, ठंडा पानी पियो ये भी ठीक है, बुढ़ा हुआ शेख फरीद मैं ये भी प्रवान कर लवांगा। तन नूं मेरे कौए विकार ठूंगा मार के नोच रहे हैं, ये भी मैनूं प्रवान है। तो फरीद साहब ने एक श्लोक विच कहा रब जी मैनूं एक गल भाउंदी नहीं है, मेरे खुदा अल्लाह वाहिगुरू राम अकाल पुरख वाहिगुरू जी सब कुछ मैं हटा लवांगा पर एक गल मैनू भाउंदी नहीं, बस वो गल मेरी मान लिओ मैनू उहदे विच सहमति नहीं है। तन ते कौए ठूंगा मारन रुखी सुखी भी प्रवान, बुढ़ा शरीर हो गया वह भी चंगा, इहो जी इस तो अगली गल कि हो सकती है दुखदाई। भगत जी कहते हो मैनू आह गल नहीं चंगी लगती, बस आह मेरे जीवन में ना आवे, कि गल है तो उस लोग पले बन के जायो। बाबा फरीद जी कहते बार पराया बैसना, फरीदा बार पराया बैसना साई मुझे ना दे, कहते जे तू इवें रखसी जियो शरीरों ले। रुखी सुखी नहीं मिलती, मैं ये नहीं कहना कि मैं तो भुखा मर जावांगा, ये नहीं मैं कहना। बुढ़ा शरीर हो गया, मैं ये नहीं कहता कि मैं बुढ़ा शरीर हो गया मैं तो मर जाना, नहीं मैं कहना। जिस दिन वाहिगुरु जी मैं एक दा दर छड के दूजे दे दर बह जावां ना, उस दिन मेरी जिउंदिआं जी मौत है, मैं दूजे दे दर ते नहीं बचना चाहुंदा। फरीद साहब जी की बाणी, भाई साहब जी आप नूं फरीद साहब दे जीवन का प्रसंग सुना के गए। फरीद जी कहते सब कुछ प्रमाण है पर मैं जिउंदिआं जी दूजिआं दे दर ते ना बैठ सका, जिस दिन मैं जिउंदिआं जी दूजिआं दे दर ते बह गया ना, मेरे उत्ते किरपा करी, मेरे शरीर विच्चों मेरी जिंद कढ ली, मैनूं जीण दा हक नहीं है। बार पराया बैसना साई मुझे ना दे, जे तू इवें रखसी जियो शरीरों ले। भाई साहब भाई नंद लाल जी श्री गुरु गोबिंद सिंह महाराज जी के महान कवियों विचों कवि, अगले दिनों विच कोशिश करनी है उस गुरमुख प्यारे कवि शायर के जीवन दी कुछ बातां पावांगे आपां, पर सिर्फ इको फरमान उन्हां दी रचना विचों, भावें उन्हां दी रचना उर्दू फारसी विच लिखी हुई औखी है पर कई विद्वानों ने उहदा पंजाबी विच तर्जमा कीता है, फिर थोड़ा जिहा सौखा हो जाता है। उत्थे नंद लाल जी ने कहा ऐ हवा, चलदी हुई हवा, वहिंदी हुई हवा नूं कहिंदे, ऐ हवा तू जदों मेरे गुरु के दर तो लंघदी है ना तो तू हौली हौली लंघिया कर, थोड़ा धीमा चलिया कर। कवि है हवा नाल गल्लां हो रही है, हवा पूछती है कि कवि जी नंद लाल जी मैं तेज चला हौली चला ये तुहानू की फर्क पैंदा है, हवा ही आ तेज चला हौली चला तुहानू की फर्क पैंदा है। कहिंदे फर्क पैंदा है, मैनू की फर्क पैंदा है, मैं जिस दिन अकाल चलाना कर गया मेरे शरीर विच्चों जिंद निकल गई, मैं मर गया, मैनू फूक दिता, मेरा हो गया संस्कार, मेरी जिहड़ी धूड़ी है वह गुरु के चरणों से डिगी होवेगी, गुरु के दर से डिगी होवेगी, वह गुरु के चरणों में मेरे शरीर की धूड़ी पई होवेगी, तो जदों तू इस दर तो तेजी नाल वहेगी तो तू मेरी धूड़ी नूं उड़ा के दूजे के दरां ते लै जावेगी। हवा नूं कहिंदे कवि जी मेरी धूड़ी नूं उड़ा के दूजे के दर लै जावेगी, तो लोग कहणगे नंद लाल जिन्नी देर तक जिउंदा रहा गुरु के दर ते टुकड़ मिलते रहे उन्नी देर तक गुरु के दर ते बैठा रहा, आ हुण तैनूं शरीर भी नहीं रहा, खाण नूं नहीं मिल रहा, हुण मौत हो गई, मरण तो बाद दूजे के दर ते क्यों बैठा है।
ਦੇਪਾ ਸੀਸ ਝੁਕਾਈਏ ਉਹਨਾਂ ਗੁਰਮੁਖਾਂ ਵੱਲ, ਉਹਨਾਂ ਵਿਦਵਾਨਾਂ ਵੱਲ, ਉਹਨਾਂ ਕਰਨੀ ਵਾਲਿਆਂ ਵੱਲ ਜਿਹੜੇ ਕਹਿੰਦੇ ਹਨ ਕਿ ਮਰਨ ਤੋਂ ਬਾਅਦ ਵੀ ਮੇਰੀ ਖਾਕ ਦੂਜੇ ਦੇ ਦਰ 'ਤੇ ਨਾ ਜਾਵੇ। ਅਤੇ ਅੱਜ ਦਾ ਸਿੱਖ ਦੂਜੇ ਦੇ ਦਰ 'ਤੇ ਬੈਠਾ ਹੋਵੇ ਉਹਨਾਂ ਵਾਸਤੇ ਬਚਣਾ ਹੈ ਨਾ। ਅਤੇ ਉੱਥੇ ਵਿਦਵਾਨਾਂ ਨੇ ਭਾਈ ਸਾਹਿਬ ਜੀ ਦੇ ਉਰਦੂ ਫਾਰਸੀ ਦੇ ਜਿਹੜੇ ਸ਼ੇਰ ਹਨ ਉਹਨਾਂ ਦਾ ਇੱਕ ਤਰਜਮਾ ਕੀਤਾ। ਉਹ ਕਹਿੰਦੇ ਗੁਰੂ ਦਰੋਂ ਨਾ ਚੁੱਕ ਲਜਾਈ। ਨੰਦ ਲਾਲ ਜੀ ਦੇ ਸ਼ੇਰ ਉਰਦੂ ਫਾਰਸੀ ਥੋੜ੍ਹੀ ਔਖੀ ਹੈ, ਪੰਜਾਬੀ ਵਿੱਚ ਗੁਰਮੁਖਾਂ ਨੇ ਲਿਖਿਆ। ਉਹ ਕਹਿੰਦੇ ਗੁਰੂ ਦਰੋਂ ਨਾ ਚੁੱਕ ਲਜਾਈ ਮੇਰੀ ਖਾਕ ਹਵਾਏ, ਨਹੀਂ ਤਾਂ ਲੋਕੀ ਤਾਨੇ ਦੇਣਗੇ ਥਾਂ ਥਾਂ ਨਿਹੁੰ ਲਗਾਏ। ਕਹਿਣਗੇ ਤੂੰ ਜਿਉਂਦਿਆਂ ਜੇ ਗੁਰੂ ਦੇ ਦਰ 'ਤੇ ਬੈਠਾ ਰਿਹਾ ਤੈਨੂੰ ਟੁੱਕੜ ਮਿਲਦਾ ਸੀ, ਮਰਨ ਤੋਂ ਬਾਅਦ ਤੇਰੀ ਖਾਕ ਦੂਜੇ ਦੇ ਦਰ 'ਤੇ ਕਿਵੇਂ ਚਲੀ ਗਈ। ਮਤਲਬ ਬਾਰ ਪਰਾਇਆ ਬੈਸਣਾ ਸਾਈ ਮੁਝੇ ਨਾ ਦੇ, ਮੈਨੂੰ ਜਿਉਂਦਿਆਂ ਜੀ ਆਪਣੇ ਦਰ 'ਤੇ ਬੈਠਣ ਦੇਈ, ਮਰਨ ਤੋਂ ਬਾਅਦ ਵੀ ਮੈਂ ਕਿਸੇ ਦੂਜੇ ਦੇ ਦਰ 'ਤੇ ਨਹੀਂ ਬਹਿ ਸਕਦਾ। ਗੁਰਮੁਖੋ ਇਹ ਜਿਹੜਾ ਦਿਨ ਬਤੀਤ ਕਰ ਰਹੇ ਹੋ, ਪਹਿਲਾਂ ਵੀ ਸਮਾਂ ਮਿਲਿਆ ਉਦੋਂ ਵੀ ਬੇਨਤੀਆਂ ਕੀਤੀਆਂ, ਨਵਾਂ ਸਾਲ ਆ ਰਿਹਾ ਹੈ, ਪੁਰਾਣੇ ਨੂੰ ਅਸੀਂ ਰੁਖਸਤ ਕਰ ਰਹੇ ਹਾਂ, ਵਿਦਾਇਗੀ ਦੇ ਰਹੇ ਹਾਂ, ਪਰ ਇੱਕ ਬੇਨਤੀ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਡੀ ਮਤ ਦੇ ਨਾਲ ਕਈ ਵਾਰੀ ਅਨੁਕੂਲ ਨਹੀਂ ਚੱਲਦੀ। ਗੁਰੂ ਸਾਹਿਬ ਜੀ ਜੋ ਕੁਝ ਵੀ ਸਮਝਾਉਂਦੇ ਹਨ ਨਾ, ਬੜਾ ਤਰੀਕਾ ਅਜੀਬ ਹੈ, ਬੜਾ ਤਰੀਕਾ ਅਜੀਬ ਹੈ ਬੜਾ। ਦੇਖੋ ਆਪਾਂ ਕਹਿੰਦੇ ਹਾਂ ਜੀ ਮੁੰਡਾ ਵੱਡਾ ਹੋ ਗਿਆ, ਸਾਡਾ ਲੜਕਾ ਵੱਡਾ ਹੋ ਗਿਆ, ਉਮਰ ਵੱਧ ਗਈ, ਵੱਡੀ ਉਮਰ ਹੋ ਗਈ ਹੁਣ ਤਾਂ। ਪਰ ਗੁਰੂ ਨੇ ਬਾਣੀ ਵਿੱਚ ਕਦੇ ਵੀ ਇਹ ਨਹੀਂ ਕਿਹਾ ਕਿ ਉਮਰ ਵੱਡੀ ਹੋ ਗਈ, ਉਮਰ ਵੱਧ ਗਈ ਜਾਂ ਵੱਡਾ ਹੋ ਗਿਆ, ਕਦੇ ਨਹੀਂ ਕਿਹਾ। ਅਤੇ ਪਹਿਲਾਂ ਵੀ ਇੱਕ ਬਚਨ ਪੜ੍ਹਿਆ ਸੀ, ਹੁਣ ਫਿਰ ਬੇਨਤੀ ਹੈ। ਸ਼੍ਰੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਉਮਰ ਕਦੇ ਵੱਧਦੀ ਨਹੀਂ ਹੈ। ਤੁਸੀਂ ਕਹੋਗੇ ਉਮਰ ਵੱਧਦੀ ਹੈ, ਪਹਿਲਾਂ ਮੈਂ 15 ਦਾ ਸੀ, ਹੁਣ 20 ਦਾ ਹੋ ਗਿਆ, ਹੁਣ 30 ਦਾ, ਫਿਰ ਅੱਗੇ 40 ਦਾ, 50 ਦਾ ਹੋਵਾਂ, ਉਮਰ ਤਾਂ ਵੱਧਦੀ ਹੈ। ਪਰ ਗੁਰੂ ਕਹਿੰਦਾ ਕਿ ਉਮਰ ਕਦੇ ਵਧੀ ਨਹੀਂ ਹੈ। ਰੋਜ਼ ਪੜ੍ਹਦੇ ਹੋ ਤੁਸੀਂ, ਚੇਤੇ ਆਇਆ ਫਰਮਾਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਔਧ ਘਟੈ, ਉਮਰ ਵੱਧਦੀ ਨਹੀਂ, ਔਧ ਅਰਥ ਹੁੰਦਾ ਉਮਰ, ਔਧ ਘਟੈ ਦਿਨ ਸਰੈ ਨਾਰੇ, ਦਿਨ ਦਿਨ ਕਰਕੇ ਸਾਡੀ ਉਮਰ ਘਟ ਰਹੀ ਹੈ। ਮੰਨ ਲਓ 100 ਸਾਲ ਉਮਰ, ਜੇ ਅੱਜ 20 ਹੋ ਗਈ ਤਾਂ ਪਿੱਛੇ ਕਿੰਨੀ ਰਹਿ ਗਈ 80, ਜਿਹਦੀ ਅੱਜ 40 ਸਾਲ ਹੈ, ਮੰਨ ਲਓ 100 ਸਾਲ ਉਮਰ ਹੋਵੇ ਪਿੱਛੇ 60 ਰਹਿ ਗਈ, ਅਤੇ ਜਿਹੜਾ 80 ਨੂੰ ਹੋ ਗਿਆ ਪਿੱਛੇ ਬਾਈ ਬਚੇ 20, ਘੱਟ ਗਈ ਉਮਰ ਤੇ ਵਧੀ ਨਹੀਂ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ, ਆਪ ਘਟੈ ਦਾ ਅਰਥ ਹੈ ਔਧ ਘਟੈ, ਉਮਰ ਘੱਟ ਗਈ। ਦਿਨ ਤੇ ਪੈਰ, ਪੈਰ ਤੇ ਕਰੀਆਂ, ਆਪ ਘਟੈ ਤਨ ਛੀਜੈ, ਇੱਥੇ ਹੀ ਬਸ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਭਗਤ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ ਹੈ, 15 ਭਗਤ ਸਾਡੇ, 15 ਭਗਤਾਂ ਵਿੱਚੋਂ ਸਭ ਤੋਂ ਪਹਿਲੇ ਸ਼੍ਰੋਮਣੀ ਭਗਤ ਕਬੀਰ ਜੀ ਦੀ ਬਾਣੀ ਆਉਂਦੀ ਹੈ। ਅਤੇ ਜਿਹੜਾ ਸਭ ਤੋਂ ਪਹਿਲਾ ਰਾਗ ਸ਼੍ਰੀ ਰਾਗ, ਪਹਿਲੇ ਰਾਗ ਦਾ ਪਹਿਲਾ ਸ਼ਬਦ, ਜਿੱਥੋਂ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ, ਪਹਿਲੇ ਸ਼ਬਦ ਦੀ ਪਹਿਲੀ ਪੰਕਤੀ, ਫਿਰ ਸੁਣੋ ਬੇਨਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿੱਥੇ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ, ਸਭ ਤੋਂ ਪਹਿਲੀ ਪੰਕਤੀ ਵਿੱਚ ਉੱਥੇ ਦੱਸਦੇ ਹਨ ਕਿ ਬੰਦੇ ਦੀ ਉਮਰ ਵੱਧਦੀ ਨਹੀਂ, ਘੱਟਦੀ ਹੈ। ਅਤੇ ਜਿਨ੍ਹਾਂ ਨੇ ਬਾਣੀ ਪੜ੍ਹੀ ਉਹਨੂੰ ਸ਼ਬਦ ਚੇਤੇ ਹੋਵੇਗਾ, ਉੱਥੇ ਮਾਂ ਕਹਿੰਦੀ ਹੈ ਪੁੱਤਰ ਤੂੰ ਵੱਡਾ ਹੁੰਦਾ, ਜਿਉਂ ਜਿਉਂ ਤੂੰ ਵੱਡਾ ਹੁੰਦਾ ਨਾ, ਤੈਨੂੰ ਦੇਖ ਕੇ ਮੈਨੂੰ ਚੌਅ ਚੜ੍ਹਦਾ। ਮਾਂ ਆਪਣੇ ਬੱਚੇ ਨੂੰ, ਧੀ ਪੁੱਤਰ ਨੂੰ ਵੱਡਿਆ ਹੁੰਦਿਆਂ ਵੇਖ ਕੇ ਖੁਸ਼ ਹੁੰਦੀ ਹੈ। ਪਰ ਕਬੀਰ ਜੀ ਆਖਦੇ ਕਹਿਣਗੇ ਮਾਈ ਤੈਨੂੰ ਪਤਾ ਨਹੀਂ, ਇਹਦੀ ਉਮਰ ਘੱਟ ਨਹੀਂ ਰਹੀ, ਵਾਹਿਗੁਰੂ ਵੱਧ ਨਹੀਂ ਰਹੀ, ਘੱਟ ਰਹੀ ਹੈ। ਜਨਨੀ ਜਨਨੀ ਜਾਣਤ ਸੁੱਧ ਵੱਡਾ ਹੋਤ ਹੈ, ਤੂੰ ਕਹਿੰਦੀ ਕਿ ਮੇਰਾ ਪੁੱਤਰ ਵੱਡਾ ਹੋ ਰਿਹਾ ਨਾ। ਜਨਨੀ ਜਾਣਤ ਸੁੱਧ ਵੱਡਾ ਹੋਤ ਹੈ, ਇਤਨਾ ਕੁ ਨਾ ਜਾਣੇ, ਇੰਨਾ ਤੂੰ ਜਾਣਦੀ ਨਹੀਂ, ਇਤਨਾ ਕੁ ਨਾ ਜਾਣੇ, ਦਿਨ ਦਿਨ ਅਵਦ ਘਟਤ ਹੈ। ਜੇ 100 ਸਾਲ ਨੇ ਤੇ ਅੱਜ 10 ਦਾ ਹੋ ਗਿਆ 90 ਹੀ ਰਹਿ ਗਏ, ਜੇ ਅੱਜ 30 ਦਾ ਹੋ ਗਿਆ ਪਿੱਛੇ 70 ਹੀ ਰਹਿ ਗਏ, ਜੇ ਅੱਜ 17 ਦਾ ਹੋ ਗਿਆ ਤਾਂ ਪਿੱਛੇ 30 ਰਹਿ ਗਏ। ਕਹਿਣ ਤੋਂ ਭਾਵ ਕਿ ਜੇ ਅਸੀਂ ਨਵੇਂ ਸਾਲਾਂ ਵਿੱਚ ਪ੍ਰਵੇਸ਼ ਕਰ ਰਹੇ ਹਾਂ ਨਾ, ਤਾਂ ਨਵੇਂ ਸਾਲ ਦੀ ਖੁਸ਼ੀ ਤਾਂ ਹੈ, ਚਾਉ ਤਾਂ ਸਭ ਨੂੰ ਹੈ ਕਿ ਨਵਾਂ ਸਾਲ ਆ ਗਿਆ, ਪਰ ਇਹ ਵੀ ਤਾਂ ਦੇਖੋ ਕਿ ਪਿੱਛੇ ਇੱਕ ਸਾਡਾ ਸਾਲ ਹੋਰ ਘੱਟ ਗਿਆ, 15 ਵੀ ਗਿਆ ਸੀ, 16 ਵੀ ਗਿਆ, ਅਤੇ 17 ਵੀ ਚਲੇ ਜਾਣਾ, ਰਹਿਣਾ ਹੁਣੇ ਵੀ ਨਹੀਂ ਹੈ, ਕਿਉਂਕਿ ਜੋ ਕੁਝ ਨਵਾਂ ਹੈ ਉਹਨੇ ਪੁਰਾਣਾ ਹੋਣਾ ਹੀ ਹੋਣਾ, ਕੋਈ ਚੀਜ਼ ਇੱਥੇ ਨਵੀਂ ਨਹੀਂ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਜੇ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਅਗਲੇ ਮਹੀਨੇ, ਅਗਲੇ ਮਹੀਨੇ ਤਾਂ ਅਗਲੇ ਸਾਲ, ਉਹਨੇ ਪੁਰਾਣਾ ਹੋ ਹੀ ਜਾਣਾ।
ਪੁਰਾਣਾ ਕੌਣ ਨਹੀਂ ਹੁੰਦਾ, ਕੌਣ ਆ ਜਿਹੜਾ ਕਦੇ ਪੁਰਾਣਾ ਨਹੀਂ ਹੁੰਦਾ। ਧੰਨ ਵੀ ਪੁਰਾਣਾ ਹੋ ਗਿਆ, 70 ਸਾਲ ਲੰਘ ਗਏ ਸਾਡੇ, 10 ਰਹਿ ਗਏ, 20 ਰਹਿ ਗਏ, 30 ਰਹਿ ਗਏ, ਹਰੇਕ ਚੀਜ਼ ਪੁਰਾਣੀ, ਬਸਤਰ ਪੁਰਾਣਾ ਹੋ ਰਿਹਾ, ਸਾਲ ਹੰਢਾ ਲਓਗੇ 2 ਸਾਲ 5 ਸਾਲ, ਘਰ ਵੀ ਤੁਸੀਂ 20, 50, 100 ਸਾਲ ਹੰਢਾ ਲਓਗੇ, ਦੀਵਾਰਾਂ ਦੀ ਮੁਰੰਮਤ ਕਰਾਉਣੀ ਪਵੇਗੀ ਦੁਬਾਰਾ, ਕੋਈ ਚੀਜ਼ ਨਵੀਂ ਰਹਿੰਦੀ ਨਹੀਂ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ, ਜੋ ਦਿਨ ਆਵੇ 100 ਦਿਨ ਜਾਹੀ, ਨਵਾਂ ਸਾਲ ਆਉਣਾ ਚਲੇ ਜਾਣਾ ਹੈ, ਕਿਉਂਕਿ ਪੁਰਾਣਾ ਹੋ ਜਾਣਾ ਇਹਨੇ। ਜ਼ੋਰ ਲਾ ਲਓ ਕੋਈ ਵੀ 2017 ਬੜਾ ਸੋਹਣਾ ਸਾਲ ਹੋਵੇਗਾ, 2016 ਮੇਰੇ ਵਾਸਤੇ ਬੜਾ ਕਿਸਮਤ ਵਾਲਾ ਸਾਲ ਸੀ, ਮੈਂ ਰੋਕ ਲਵਾਂ, ਨਹੀਂ ਰੁਕਣਾ ਇਹਨੇ। ਜੋ ਦਿਨ ਆਵੇ 100 ਦਿਨ ਜਾਹੀ, ਕਰਨਾ ਕੋਚ ਰਹਿਣ ਸਥਿਰ ਨਹੀਂ, ਕੁਝ ਵੀ ਸਥਿਰ ਨਹੀਂ ਹੈ, ਸਭ ਕੁਝ ਪੁਰਾਣਾ ਹੋ ਕੇ ਪਿੱਛੇ ਜਾਈ ਜਾਣਾ ਲੰਘੀ ਜਾਣਾ। ਕਰਨਾ ਕੁਛ ਰਹਿਣ ਸਥਿਰ ਨਹੀਂ, ਸੰਗ ਚਲਤ ਹੈ ਹਮ ਭੀ ਚਲਣਾ, ਮੈਂ ਵੀ ਪੁਰਾਣਾ ਹੋ ਜਾਣਾ, ਅਸੀਂ ਵੀ ਪੁਰਾਣੇ ਹੋ ਕੇ ਲੰਘ ਜਾਣਾ, ਕੁਝ ਵੀ ਨਵਾਂ ਰਹਿੰਦਾ ਨਹੀਂ ਹੈ। ਨਵਾਂ ਕੀ ਹੈ? ਬਾਣੀ ਦਾ ਬਚਨ ਹੈ, ਕਿਉਂਕਿ ਬਾਣੀ ਤੋਂ ਇਲਾਵਾ ਹੋਰ ਸੁਝਦਾ ਹੀ ਨਹੀਂ ਕੁਝ। ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਬਚਨ ਫਰਮਾਇਆ, ਸਾਹਿਬ ਜੀ ਕਹਿੰਦੇ ਇੱਕੋ ਹੀ ਨਵਾਂ ਹੈ ਜਿਹੜਾ ਕਦੇ ਪੁਰਾਣਾ ਹੁੰਦਾ ਹੀ ਨਹੀਂ। ਬਾਬਿਆਂ ਨੇ ਵੀ ਜਪਿਆ, ਪਿਓ ਨੇ ਵੀ ਜਪਿਆ, ਆਪਾਂ ਵੀ ਜਪ ਰਹੇ ਹਾਂ, ਪੁੱਤਰਾਂ ਧੀਆਂ ਨੇ ਵੀ ਜਪਣਾ ਹੈ, ਪੋਤਰਿਆਂ ਪੜਪੋਤਰਿਆਂ ਦੋਤਰਿਆਂ ਨੇ ਵੀ ਜਪਣਾ ਹੈ, ਉਹ ਤਾਂ ਇੱਕੋ ਹੀ ਹੈ, ਸਾਹਿਬ ਮੇਰਾ ਨੀਤ ਨਵਾਂ। ਅਤੇ ਸਾਹਿਬ ਕਹਿੰਦੇ ਸਦਾ ਸਦਾ ਦਾ ਤਾਰ ਲਓ ਜੀ, ਉਹ ਕਦੇ ਪੁਰਾਣਾ ਹੁੰਦਾ ਹੀ ਨਹੀਂ ਹੈ। ਅਸੀਂ ਉਸ ਨਵੇਂ ਨੂੰ ਤਾਂ ਛੂੰਹਦੇ ਨਹੀਂ, ਉਹਨੂੰ ਤਾਂ ਜਪਦੇ ਨਹੀਂ, ਅਤੇ ਜਿਹਨੇ ਪੁਰਾਣਾ ਹੋ ਹੀ ਜਾਣਾ ਅਸੀਂ ਉਹਨੂੰ ਪਕੜੀ ਜਾਂਦੇ ਹਾਂ। ਦੇਖੋ ਸਾਲ ਨੇ ਪੁਰਾਣਾ ਹੋ ਜਾਣਾ, ਅਸੀਂ ਉਹਨੂੰ ਮੋਹ ਲਾ ਲਿਆ, ਵਿਸ਼ ਕਰਦੇ ਇੱਕ ਦੂਜੇ ਨੂੰ, ਅਸੀਂ ਮੁਬਾਰਕਬਾਦ ਦਿੰਦੇ ਹਾਂ, ਪਰ ਜਿਹੜਾ ਕਦੇ ਪੁਰਾਣਾ ਹੋਣਾ ਹੀ ਨਹੀਂ ਆ, ਉੱਧਰ ਅਸੀਂ ਜੁੜੇ ਨਹੀਂ। ਇਹ ਸੰਗਤ ਵਿੱਚ ਬੈਠ ਕੇ ਇਕਾਗਰਤਾ ਬਣਾ ਕੇ ਕਥਾ ਕੀਰਤਨ ਸੁਣਨ ਦਾ ਮਹੱਤਵ ਇਹ ਹੈ, ਬਈ ਦਿਨਾਂ ਦੀ ਪੂਜਾ ਨਹੀਂ ਕਰਨੀ, ਦਿਨ ਚੰਗੇ ਮਾੜੇ ਹੋ ਸਕਦੇ ਹਨ, ਪਰ ਰੱਬ ਕਦੇ ਪੁਰਾਣਾ ਨਹੀਂ ਹੁੰਦਾ, ਰੱਬ ਕਦੇ ਪੁਰਾਣਾ ਨਹੀਂ ਹੁੰਦਾ। ਸੱਚ ਸੱਚ ਪੁਰਾਣਾ ਹੋਵੇ ਨਾਹੀਂ, ਸੀਤਾ ਕਦੇ ਨਾ ਪੱਟੈ, ਬਾਣੀ ਦਾ ਬਚਨ। ਸਾਹਿਬ ਕਹਿੰਦੇ ਸੱਚ ਨੇ ਕਦੇ ਪੁਰਾਣਾ ਨਹੀਂ ਹੋਣਾ, ਰੱਬ ਸੱਚ ਹੈ, ਪ੍ਰਹਿਲਾਦ ਦੇ ਸਮੇਂ ਵੀ ਸੀ, ਅੱਜ ਦੇ ਸਮੇਂ ਵਿੱਚ ਵੀ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਹਿਬ ਕਹਿੰਦੇ ਉਹਨੇ ਕਦੇ ਪੱਟਣਾ ਹੀ ਨਹੀਂ, ਖਤਮ ਹੀ ਨਹੀਂ ਹੋਣਾ, ਮਰਨਾ ਹੀ ਨਹੀਂ ਹੈ। ਅਤੇ ਪਿਛਲੇ ਦਿਨ ਇੱਕ ਬੇਨਤੀ ਕੀਤੀ ਸੀ, ਸ਼ਾਇਦ ਯਾਦ ਹੋਵੇ, ਜਿਸ ਦਿਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਭਾਈ ਜੇਠਾ ਜੀ ਆਏ, ਜੇਠਾ ਜੀ ਨੇ ਬੇਨਤੀ ਕੀਤੀ, ਮਾਤਾ ਪਿਤਾ ਨਹੀਂ, ਕੋਈ ਸਕੇ ਸੰਬੰਧੀ ਨੇ ਬਾਂਹ ਨਹੀਂ ਪਕੜੀ, ਮੈਂ ਯਤੀਮ, ਮੇਰਾ ਕੋਈ ਸਹਾਰਾ ਨਹੀਂ, ਕਰਦਾ ਹੀ ਹੈ ਹਰੇਕ ਨਿਮਾੜਾ ਬੱਚਾ। ਅਤੇ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਜੇਠੇ ਨੂੰ ਪਹਿਲੇ ਦਿਨ ਉਪਦੇਸ਼ ਇਹੀ ਦਿੱਤਾ ਸੀ ਕਿ ਜੇਠਾ ਜੀ ਤੁਸੀਂ ਉਹਦੇ ਘਰ ਵਿੱਚ ਆ ਕੇ, ਜਿਹੜਾ ਕਦੇ ਮਿਟਦਾ ਹੀ ਨਹੀਂ, ਡੇਰੇ ਨਹੀਂ ਰਹਿੰਦੇ, ਬਾਬੇ ਨਹੀਂ ਰਹਿੰਦੇ, ਮਰਿਆਦਾਵਾਂ ਨਹੀਂ ਰਹਿੰਦੀਆਂ, ਚੋਲੇ ਲਿਬਾਸ ਭੇਖ ਨਹੀਂ ਰਹਿੰਦੇ, ਸੱਚ ਕਦੇ ਮਿਟਦਾ ਨਹੀਂ ਹੈ, ਤੈਨੂੰ ਮੈਂ ਸੱਚ ਦੇ ਨਾਲ ਜੁੜਨਾ, ਉਹ ਤੇਰਾ ਮਾਤਾ ਪਿਤਾ ਹੈ, ਪਰਮਾਤਮਾ ਸਾਡਾ, ਅਕਾਲ ਪੁਰਖ ਵਾਹਿਗੁਰੂ ਸਾਡਾ ਮਾਤਾ ਪਿਤਾ ਹੈ, ਉਹਨੇ ਕਦੇ ਮਿਟਣਾ ਨਹੀਂ, ਮਰਨਾ ਨਹੀਂ, ਇਸ ਕਰਕੇ ਅਸੀਂ ਯਤੀਮ ਹੁੰਦੇ ਹੀ ਨਹੀਂ ਹਾਂ। ਭਾਈ ਜੇਠਾ ਜੀ, ਅੱਜ ਤੋਂ ਬਾਅਦ ਆਪਣੇ ਆਪ ਨੂੰ ਯਤੀਮ ਨਾ ਕਹੋ, ਕਿਉਂਕਿ ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ ਨਾ, ਤੇ ਅਸੀਂ ਕਹਿੰਦੇ ਹਾਂ ਕਿ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਅਸੀਂ ਪੜ੍ਹਦੇ ਹਾਂ ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਉਹ ਪ੍ਰਤਪਾਲਕ, ਇਹਦਾ ਮਤਲਬ ਸਾਡਾ ਮਾਤਾ ਪਿਤਾ ਪਰਮਾਤਮਾ। ਭਾਈ ਜੇਠਾ ਜੀ, ਤੁਹਾਡਾ ਮਾਤਾ ਪਿਤਾ ਰੱਬ ਵਾਹਿਗੁਰੂ, ਇਹਨੇ ਕਦੇ ਮਿਟਣਾ ਹੀ ਨਹੀਂ ਹੈ, ਅਸੀਂ ਯਤੀਮ ਹੋਣਾ ਹੀ ਨਹੀਂ ਹੈ। ਸਿੱਖ ਕਦੇ ਯਤੀਮ ਹੋਇਆ ਹੀ ਨਹੀਂ, ਸਿੱਖ ਨੂੰ ਕੋਈ ਯਤੀਮ ਕਰ ਹੀ ਨਹੀਂ ਸਕਦਾ, ਕਿਉਂਕਿ ਨਾ ਉਹ ਮਰੈ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੈ ਭੋਗ, ਸਾਰਾ ਸਾਲ ਸਾਡੇ ਅੱਖੋਂ ਸਾਹਮਣੇ ਲੰਘ ਗਿਆ। ਵੱਡੇ ਵੱਡੇ ਦਿਨ ਆਏ, ਗੁਰਪੁਰਬ ਵੀ ਆਏ, ਜਨਮ ਦਿਨ ਵੀ ਆਏ, ਵਿਆਹ ਸ਼ਾਦੀਆਂ ਵੀ ਅਸੀਂ ਅਟੈਂਡ ਕੀਤੀਆਂ, ਕਈ ਜੀਵ ਸਾਡੇ ਵਿੱਚ ਸੀ, ਚਲਾਣਾ ਕਰ ਗਏ, ਚੜ੍ਹਾਈ ਕਰ ਗਏ, ਕਈ ਫੰਕਸ਼ਨਾਂ 'ਤੇ ਅਸੀਂ ਗਏ, ਹਾਜ਼ਰੀਆਂ ਲਵਾਈਆਂ, ਬੜਾ ਸਾਲ ਦਾ ਉਤਰਾਅ ਚੜ੍ਹਾਅ ਵੇਖਿਆ, ਪਰ ਸਾਰੇ ਸਾਲ ਦਾ ਅਖੀਰਲਾ ਸਮਾਂ ਅਸੀਂ ਕਿਹਨੂੰ ਯਾਦ ਕਰਦੇ ਹਾਂ? ਕਿਹੜੇ ਮਰਜ਼ੀ ਮੁਲਕ ਚਲੇ ਜਾਵੇ, ਸਿੱਖ, ਅਮੈਰੀਕਾ, ਕਨੇਡਾ, ਇੰਗਲੈਂਡ, ਇੰਡੀਆ, ਪੈਰਿਸ, ਕਿਤੇ ਮਰਜ਼ੀ ਚਲੇ ਜਾਓ, ਅਖੀਰ ਵਿੱਚ ਸਾਲ ਦੇ ਲਾਸਟ ਵਿੱਚ ਕਿਹਨੂੰ ਯਾਦ ਕਰੋਗੇ, ਕਿਹਨੂੰ ਯਾਦ ਕੀਤਾ? ਛੋਟੇ ਸਾਹਿਬਜ਼ਾਦਿਆਂ ਨੂੰ। ਸਾਰੇ ਸਾਲ ਵਿੱਚ
दस गुरुआं दे प्रकाश पुरब ज्योति जोत दिवस शहीदी दिवस गुरदगति दिवस शस्त्र धारण करने दिवस उन्होंने जड़े जड़े स्थान साजे उन्होंने दिवस ब्याह शादियों के दिवस महान शहीदा मुरीदा के दिवस पता नहीं किन्ने पुरब हरेक दिन साडा कोई ना कोई पुरब है भावें असी इतिहास में नहीं सामभ के रखा तरीका नहीं पता क्योंकि कोई दिन ऐसा नहीं होगा जिस दिन खालसे की गुरु के सिखा की शहादत ना हुई हो अखीरले समय सानू रुकना कितने पैंदा है जो असं छोटे साहबजादों की शहादत याद करते हाँ ठंडे बुरज के जिथे गरीब माँ बुढ़ी ओ शरीर तन जवाब दे रहा है दो ही तो शरीर ऐसे हैं जिन्होंने बहुत ही सर्दी सताती है एक बहुता बुजुर्ग हो एक बहुता बच्चा हो ते देखो परख उन्होंने अगे रखी गई जे 80 साल 75 साल की उम्र है तेरे उत्ते तरस नहीं करना ठंडे बुरज च बिठावे जे तुसी 5-7-9 साल की उम्र है छोटे हो ना सानू कोई परवाह नहीं तुहानू ठंडे बुरज च बिठावे छोटे बच्चों नू ते बजुर्गों नू बहुत ही ठंड लगती है बचाना पैंदा है उन्हां ते ज़्यादा केयर करनी पैंदी है पर उन्हां जानवर उत्ते कोई केयर नहीं परवाह नहीं की कोई उन्हां नू इहो जिहा रोस नहीं है उन्होंने बंद कर दिता ठंडे बुरज के पर उत्ते 75 साल की बुढ़ी दादी माँ ते 7-9 साल के छोटे बच्चे वो यही कह रहे हैं कि मालक जी जिउंदिआं जी असीं तेरे दर की सेवा की मरण तो बाद भी असीं दूजे के दर से नहीं बैठना साडा ते दर यही है जे दर आवत जाते हो हटके ना ही कोए ते साहब कहते सो दर कैसे छोटी है जो दर ऐसा हो जिहड़ा दर इन्ना वड्डा होवे किवें छड्ड दईए किमें सिखा तो गुरु का दर छड़ सकता है तेनों गुरु का जो पता ही नहीं है गुरु ने तेरे वास्ते की किया गुरु की कर सकता सी गुरु ने जो संसार में पहला कदे होया ही नहीं किसी ने सोचा भी नहीं इतों तक के कई ने अतकथनिया कहानियां लिखिया झूठिया कहानियां अतकथनी इतिहास लिखिया अजय में इतिहास भी नहीं इस तरह का लिखा गया जो जहाँ गुरु जीवन जी के गया है चलो किसी ने झूठी लिखता होंगे इतिहास कोई झूठी कहानी बना दे कि किसी ने चार पुत्र बारे माता पिता बारे अपने सिंह बारे कोई झूठी किसी ने झूठी भी नहीं लिखा से पहला योजना किसी दिमाग में आया ही नहीं किसी ने योजना सोचा भी नहीं है जो जहाँ तेरा गुरु करके गया है तेरे वास्ते किया पर असर भुल गए उन्होंने शहादत उन्होंने दिन साढ़े वास्ते ये दिन पुराने हो के जाई जा रहे हैं इको तरीका है जिहड़ा मालक दे मिटदा नहीं जिहदा दर बहुत वड्डा है उहदे नाल सांझ पाईए ते बाणी अंदर साहिब कहिंदे निहचक सच खुदाए एक इक रब नूं कोई मिटा नहीं सकदा गुरु अर्जन साहिब जी दा राम की वार दे अंदर बचन है पौड़ी उन्हां दी कहते नेचर सच खुदाए एक खुदाए बंदा अविनाशी ना रब मिटदा है ते ना रब दा बंदा मिटदा है राम रहो साधु रहो गुर गोबिंद गुरु नहीं मिटदा रब नहीं मिटदा ते इहो जे गुरु ते रब नाल जुड़िया होया सिख भी नहीं मिटदा नहीं ते उस सिख नूं कोई मिटा भी नहीं सकदा गुरु कृपा करे बख्शिश करे दिन आते रहणगे जाते रहणगे पर असीं गुरु दे चरणां विच बैठ के ਬਾਣੀ ਨਾਲ ਜੁੜ ਕੇ ਗੁਰੂ ਦੇ ਇਤਿਹਾਸ ਨਾਲ ਜੁੜ ਕੇ ਇਹਨਾਂ ਦਿਨਾਂ ਨੂੰ ਨਵੇਂ ਨਹੀਂ ਇਹਨਾਂ ਦਿਨਾਂ ਨੂੰ ਸਫਲੇ ਬਣਾਉਣਾ ਨਵੇਂ ਨੇ ਪੁਰਾਣਾ ਹੋ ਜਾਣਾ ਹੈ ਅਤੇ ਜਿਹੜਾ ਸਫਲ ਹੋ ਗਿਆ ਉਹ ਸਾਰੀ ਜ਼ਿੰਦਗੀ ਨੂੰ ਰੋਸ਼ਨ ਕਰਕੇ ਜਾਵੇ ਸੋਏ ਦਿਨ ਚ ਸੁਹਾਵੜਾ ਜਿਹਦੇ ਪਰ ਪਾਵੇ ਜਿਹਦੇ ਤੱਕ ਜਿਹਦੇ ਤੱਕ ਮਿਲ ਸਕਦਾ ਪਾਰ ਕਰ ਫਿਰ ਤੱਕ ਦੇ ਲਈ ਯੁੱਧ ਸਹਿਤ ਮਾਂ ਦੀ ਸੁਰਤ ਕਰੇ ਜਿਸ ਕੋ ਕਦਰ ਕਰੇ ਨਾਨਕ ਮੰਗੈ ਦਰਸ਼ਨਾਂ ਕਿਰਪਾ ਕਰੋ इस तरह चढ़ती कला में समागम मनाते रहिए गुरुदेव जी का शुकराना करते रहिए वो गुरु घर की तन मन धन करके सेवा करिए बड़े सोहने मुल्कों में बैठ के आप चंगिया थावां ते बैठ के गुरु की बाणी का कीर्तन का निघ मान रहे हो इस तरह गुरु साहब जी आप सारिया संतान को समर्था बख्शन हुई भुलों की माफी बख्श दिया सेवा प्रवान करनी फतेह की सांझ पाओ वाहेगुरु जी का खालसा वाहेगुरु जी की